दिल्ली भी हिक ते गोडा धर के बैठे, पंजाब हरियाणा राजस्थान एमपी मध्य प्रदेश जिथों भी मेरे वीर भरा पहुंचे ने फतेह की सांझ पाईए। श्री वाहिगुरु जी का खालसा, श्री वाहिगुरु जी की फतेह। सो तुसी सारे वीर वधाई के पात्र हो। अज एक खुशी दिल नूं मिलदी है कि जिहड़ा बराई के खिलाफ सी संघर्ष पंजाब शुरू किया, पंजाब तों शुरू पंजाब तों होया सी, चंगियाड़ी पंजाब ने लाई सी, ते अज जिहड़ा भांबड़ है वो पूरे भारत के विच बलदा है। सो इहदे वधाई के पात्र हो तुसी। अज पंजाबियों ने साबित करता कि जदों भी दुनिया जिथे भी जुल्म के खिलाफ आवाज चकनी होवे तां पहल साढ़े वीर करते हैं, साढ़े भरा करते हैं, कल्ले नहीं करते, सारियां नूं नाल लैके चलते हैं। हरियाणे वाले भी अज उन्ने ही वीर ने, साढ़े राजस्थान वाले भी अज उन्ने ही वीर ने, क्योंकि किसान है जिहड़ा उहदा धर्म है किसानी, उहदी कोई जात नहीं, उहदी कोई मजहब नहीं, उहदा कोई वखरा धर्म नहीं हैगा। किसान है जिहड़ा, उहने किसानी करनी है ते किसानी उहदा धर्म है। सो तुसी सारे जने वधाई दे पात्र हो। 31 जथेबंदियां पंजाब दीआं जिन्होंने ये लीहां पाईआं, जिन्हां दे पैड़ां 'च पैर धरदे होए असीं अज दिल्ली तक पहुंचे हां। सह सुभा सी उत्थे जिते शंभू बैरीअर ते कट कीता सी, उहदे कहा सीगा कि जे सरकार ने अपना ये रवैया ना ठंडा किया तो दिल्ली सानू दूर नहीं है। अज भी साडे ट्रैक्टरां दे मूंह ने जिहड़े उह उधर भी करके लाए हुए ने। सो सानू अज भी इत्थों सांसद 20 मील की दूरी है। हुण सुणन चाहुंदा कि बड़े बड़े बैरीकेड ला के इन्हां ने बड़ी फोर्स वधाती, तां मैनू लगदा भी इह फोर्सां इह बैरीकेड इन्हां हजूमां नूं इन्हां कट्ठां नूं रोकण 'च कदे भी कामयाब नहीं होणगे, क्योंकि जिहड़ी पिछली मीटिंग भी हुई है यह सारा प्रोपोगंडा समझण दी लोड़ है। जदों जथेबंदियां गईआं ते उत्थे जिहड़ा साडा खेतीबाड़ी मंत्री है तोमर, उहदे मूंहों निकल गया कि कल जो अंबानी अडानी आ गए तो फिर मैं उन्होंने की जवाब दूंगा। इतों हम समझने की लड़ है, लोकतंत्र है, लोकतंत्र च लोगों की सरकार होंगी है, लोगों के अधिकार होंगे ने। पर इस मुल्क नूं हुण चंद घराने चला रहे ने। अंबानी है जिहड़ा उह इस देश दा इस दुनिया दे चौथे पंजवें नंबर ते आउंदा सी अमीरां चों, पर उहदे नाल नाल जिहड़े गुजराती ने उह बिजनेसमैन बंदे ने, गुजराती जुंडली इह जुड़ी हुई है जिहड़े साडे देश दे हुकमदार ने बणे हुए, इन्हां दे नाल दी नाल इक भरा अपना अडानी है जिहड़ा उह भी खड़ा कर लिया। अज दी डेट 'च हिंदुस्तान दा सब तों अमीर बंदा हैगा अडानी, बाई चांस अंबानी कोई 19-21 करे तां उहनूं पिछे करके अडानी नूं मूहरे लै आउणगे। हुण करना की चाहुंदे आ उह? भारत दा जिहड़ा झंडा है जिहदे 'च रंग ने उहदे मत्थे इक शेर दा चिन्ह है, उह शेर दा चिन्ह वख वख भाषावां सभ्यतावां नूं दर्शाउंदा है, साडी एकता नूं दर्शाउंदा है। रेलां बेचियां, जहाज बेचे, सब कुछ बेचे, हुण जिहड़ा भारत पेट्रोलियम है संघर्ष शुरू किया। सानी साहब साढ़े बड़े सरदार योग ने, साडा टिक्चा नहीं कदे भी बदलिया, छोटे कट्ठां च भी गए, लोगों ने बड़ा कुछ कहा भी कि कलाकार ने यह फेम भालदे फिरदे ने, इत्थे इस भीड़ च इस मजमे च तुहानूं दूजे तीजे मोड़ ते कलाकार मिल जाणगे, फिल्मी इंडस्ट्री नाल जुड़ियां होईयां शख्सियतां मिल जाणगियां, क्योंकि अज असीं सारिआं ने इंसानियत दा सब तों वड्डा इक एग्जाम्पल सैट कीती है। अज कोई कलाकार नहीं होया, कबड्डी वाले वीर ने उह अपना फर्ज निभा रहे है, किताबां दी लाइब्रेरी लगी होई है, फ्री च किताबां ने, इत्थे बुद्धिजीवी पहुंचे आ, वकील पहुंचे आ, साडीआं भैणां ਸਾਡੀਆਂ ਮਾਵਾਂ ਪਹੁੰਚੀਆਂ ਨੇ। ਸੋ ਇਦੋਂ ਵੱਡਾ ਨਹੀਂ ਲੱਗਦਾ ਵੀ ਇਨਕਲਾਬ, ਇਦੋਂ ਵੱਡਾ ਸੰਘਰਸ਼ ਅੱਜ ਤੱਕ ਦੁਨੀਆ 'ਚ ਮੈਂ ਕਿਤੇ ਦੇਖਣ ਨੂੰ ਮਿਲਿਆ। ਦੁਨੀਆ ਕੀ ਕਦੇ ਟਰੰਪ ਜਿਹੜਾ ਸੌਰੀ ਟਰੂਡੋ ਟਵੀਟ ਕਰਦਾ ਕਿ ਮੈਂ ਇਦੋਂ ਵੱਡਾ ਸੰਘਰਸ਼ ਕਦੇ ਅੱਜ ਤੱਕ ਨਹੀਂ ਦੁਨੀਆ 'ਚ ਦੇਖਿਆ। ਓਬਾਮਾ ਫੋਟੋ ਪਾ ਕੇ ਗੱਲ ਕਹਿੰਦਾ ਵੀ ਸ਼ਰਮ ਦਾ ਦਿਨ ਸੀ ਜਿਸ ਦਿਨ ਮੈਂ ਮੋਦੀ ਨਾਲ ਹੱਥ ਮਿਲਾਇਆ, ਪਰ ਜਿਹੜੀਆਂ ਇਹ ਸਾਡੀਆਂ ਸਰਕਾਰਾਂ ਨੇ ਇਹਨਾਂ ਦੀ ਕੰਨ ਤੇ ਜੋ ਨਹੀਂ ਸਰਕਦੀ, ਸਰਕਦੀ ਤਾਂ ਹੈਗੀ ਹੱਲੇ ਤਾਂ ਪਏ ਨੇ, ਪਰ ਇਹਨਾਂ ਨੂੰ ਲੱਗਦਾ ਵੀ ਹੱਲੇ ਵੀ ਇਹ ਪਿੱਛੇ ਮੁੜ ਜਾਣਗੇ।
ਪਰ ਇਹ ਗਲਤ ਫਹਿਮੀ ਦੇ ਵਿੱਚ ਨੇ। ਜਦ ਤੱਕ ਇਹ ਤਿੰਨ ਹੀ ਬਿੱਲ ਰੱਦ ਨਹੀਂ ਹੁੰਦੇ ਨਾ ਅਸੀਂ ਪਿੱਛੇ ਹਟਾਂਗੇ। ਅਸੀਂ ਦਿੱਲੀ ਦੀ ਹਿੱਕ ਤੇ ਗੋਡਾ ਧਰ ਕੇ ਬੈਠੇ ਹਾਂ ਤੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਬੈਠਾਂਗੇ। ਇਹ ਇਕੱਲਾ ਕਿਸਾਨੀ ਸੰਘਰਸ਼ ਨਹੀਂ ਰਿਹਾ, ਇਹ ਇੱਕ ਲੋਕ ਲਹਿਰ ਬਣ ਗਈ। ਇਹਦੇ ਨਾਲ ਲੋਕਾਂ ਦੀ ਸੰਸਥੀ ਆ ਸਿੱਧੇ ਤੌਰ ਤੇ, ਚਾਹੇ ਕੋਈ ਬੰਦਾ ਖੇਤੀ ਕਰੇ ਨਾ ਕਰੇ ਪਰ ਰੋਟੀ ਸਾਰੇ ਜਣੇ ਖਾਂਦੇ ਆ, ਤਾਂ ਕਰਕੇ ਕਿਸਾਨ ਦੇ ਨਾਲ ਇਮੋਸ਼ਨਲੀ ਸਾਰੇ ਜਣੇ ਅਟੈਚ ਨੇ। ਸੋ ਜਿੱਥੇ ਸਿਆਣੇ ਬੈਠੇ ਹੋਣ, ਸਿਆਣੇ ਕਹਿੰਦੇ ਨੇ ਉੱਥੇ ਜਵਾਕਾਂ ਨੂੰ ਜ਼ਿਆਦਾ ਬੋਲਣਾ ਨਹੀਂ ਚਾਹੀਦਾ, ਅਸੀਂ ਸੇਵਾ ਕਰਨ ਆਏ ਆ ਇੱਥੇ, ਵੱਡਿਆਂ ਨੂੰ ਸੁਣਨ ਆਏ ਆ, ਵੱਡਿਆਂ ਦੇ ਵਿਚਾਰ ਲੈ ਕੇ ਅੱਗੇ ਚੱਲਣਾ ਚਾਹੁੰਦੇ ਆ। ਇੱਕ ਦੋ ਬੇਨਤੀਆਂ ਕਰਨੀਆਂ ਨੇ ਭਰਾਵਾਂ ਨੂੰ ਕਿ ਸਾਡੇ ਬਜ਼ੁਰਗ ਨੇ, ਠੰਡ ਦਾ ਟਾਈਮ ਆ ਵੈਸੇ ਤਾਂ ਚਲੋ ਸਾਡੇ ਬਜ਼ੁਰਗ ਬੜੇ ਫਿਰੜੀ ਨੇ, ਇਹਨਾਂ ਨੇ ਬਹੁਤ ਮਿਹਨਤਾਂ ਕੀਤੀਆਂ ਨੇ, ਤਕੜੇ ਨਰੋਏ ਸਰੀਰ ਨੇ, ਇਹ ਪਰਵਾਹ ਨਹੀਂ ਕਰਦੇ ਕਿਸੇ ਵੀ ਗੱਲ ਦੀ। ਤੁਸੀਂ ਇਹ ਖਿਆਲ ਰੱਖਣਾ ਕਿ ਜ਼ਿਆਦਾ ਸਤਸ਼ਟ ਨਹੀਂ ਦੇਣਾ ਬਾਬਿਆਂ ਨੂੰ, ਆਪ ਦੀ ਜ਼ਿੰਮੇਵਾਰੀ ਤੁਸੀਂ ਮੋਢਿਆਂ ਤੇ ਆਪ ਚੱਕਣੀ ਹੈ। ਇਹਨਾਂ ਨੂੰ ਟਰਾਲੀਆਂ 'ਚ ਰੈਸਟ ਕਰਨ ਵਾਸਤੇ ਕਹਿਣਾ ਜਾਂ ਇੱਥੇ ਬਹਿ ਜਾਣਾ ਜਾਂ ਆਰਾਮ ਕਰ ਲੈਣ, ਕਿਉਂਕਿ ਇਹਨਾਂ ਦੇ ਸਰੀਰ ਨੇ ਜਿਹੜੇ ਇਹਨਾਂ ਨੂੰ ਲੋੜ ਹੈ ਆਰਾਮ ਦੀ। ਸੋ ਜ਼ਿੰਮੇਵਾਰੀ ਤੁਸੀਂ ਦੋ ਹੋਣਾ ਬੰਦੇ ਦੇ ਹੁੰਦੀਆਂ ਨੇ, ਪਰ ਤੁਸੀਂ ਚਾਰ ਖੋਲ ਕੇ ਰੱਖਣੀਆਂ ਨੇ, ਕਿਉਂਕਿ ਸਰਕਾਰਾਂ ਲਗਾਤਾਰ ਬਹੁਤ ਕੋਸ਼ਿਸ਼ਾਂ ਕਰ ਰਹੀਆਂ ਨੇ ਕਿ ਇਸ ਸੰਘਰਸ਼ ਨੂੰ ਤਾਰ ਤੋੜ ਕੀਤਾ ਜਾਵੇ। ਹੁਣ ਇੱਥੇ ਵੀ ਮੈਂ ਆਇਆ, ਵੀਰ ਨੇ ਪੰਜ ਛੇ ਬੰਦੇ ਫੜੇ ਹੋਏ ਸੀ, ਜੇਬ ਕੱਟ ਰਹੇ ਸੀ ਜਾਂ ਸ਼ਰਾਬ ਦੀਆਂ ਬੋਤਲਾਂ ਸੁੱਟ ਜਾਂਦੇ ਆ, ਬੋਤਲਾਂ ਭਰ ਕੇ ਲੈ ਆਉਂਦੇ ਆ, ਵੀ ਕੋਈ ਕਹਿੰਦਾ ਵੀ ਇਹ ਸ਼ਰਾਬ ਬੋਤਲ ਆਏ ਨੇ, ਏਦਾਂ ਦੀ ਕੋਈ ਗੱਲ ਨਹੀਂ। ਢਾਈ ਮਹੀਨੇ ਉੱਥੇ ਹੋ ਗਏ, ਇੱਕ ਸਿੰਗਲ ਝਰੀਟ ਨਹੀਂ ਪਈ ਕਿਸੇ ਦੇ, 12-13 ਦਿਨ ਇੱਥੇ ਹੋ ਗਏ, ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਚੱਲ ਰਿਹਾ। ਪੰਜਾਬੀ ਨੇ ਜਦੋਂ ਵੀ ਘਰੋਂ ਨਿਕਲਦੇ ਨੇ ਅਰਦਾਸ ਕਰਕੇ ਚੱਲਦੇ ਨੇ, ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਸਾਡੇ ਇੱਥੇ ਹਾਜ਼ਰ ਨਾਜ਼ਰ ਨੇ, ਸੋ ਉਹ ਕਿਰਪਾ ਕਰਨਗੇ, ਆਪਾਂ ਇਹ ਸੰਘਰਸ਼ ਜਿੱਤ ਕੇ ਜਾਵਾਂਗੇ। ਜਿੱਥੋਂ ਤੱਕ ਇਹ ਸੰਘਰਸ਼ ਜਾਊਗਾ ਉੱਥੋਂ ਤੱਕ ਜਾਵਾਂਗੇ। ਜਵਾਨੀ ਤੇ ਬਜ਼ੁਰਗਾਂ ਦਾ ਇੱਕ ਐਸਾ ਸੁਮੇਲ ਬਣਿਆ ਹੋਇਆ ਅੱਜ ਤੱਕ ਦੁਨੀਆ 'ਚ ਨਹੀਂ ਦੇਖਣ ਨੂੰ ਮਿਲਿਆ। ਨਾਲ ਦੀ ਨਾਲ ਮੈਂ ਇੱਕ ਲਾਸਟ ਬੇਨਤੀ ਇਹ ਵੀ ਕਰਨੀ ਚਾਹੁੰਦਾ ਕਿ ਗਾਜੀ ਤੇ ਬਾਰਡਰ ਹੈ ਜਿਹੜਾ, ਮੈਂ ਇੱਕ ਵਾਰ ਉੱਥੇ ਚੱਲਿਆ, ਜ਼ਿਆਦਾ ਸਮਾਂ ਮੈਂ ਤੁਹਾਡਾ ਤਾਂ ਨਹੀਂ ਲੈਣਾ ਕਿਉਂਕਿ ਵੀਰ ਮੈਨੂੰ ਲੈਣ ਆਏ ਹੋਏ ਨੇ, ਉੱਥੇ ਵੀ ਆਪਣਾ ਇੱਡਾ ਹੀ ਫਰਜ਼ ਆ, ਉੱਥੇ ਵੀ ਆਪਾਂ ਜ਼ਰੂਰ ਜਾਈਏ। ਇਕੱਲਾ ਆਪਣਾ ਇਹ ਬਾਰਡਰ ਨਹੀਂ ਹੈਗਾ, ਇੱਥੇ ਤਾਂ ਬਹੁਤ ਮਹਾਰਾਜ ਦੀ ਕਿਰਪਾ ਵਰਤਦੀ ਹੈ। ਅੱਧੇ ਵੀਰ ਕੱਲ੍ਹ ਤੋਂ ਮੈਂ ਜਥੇਬੰਦੀਆਂ ਨੂੰ ਇਹ ਬੇਨਤੀ ਕਰਦਾ ਕਿ ਬੁਲਾਰੇ ਕੁਛ ਉੱਧਰ ਵੀ ਭੇਜੋ, ਜਿੱਥੇ ਬਾਰਡਰ ਤੇ ਲੋੜ ਹੈ, ਚਾਹੇ ਲੰਗਰ ਦੀ ਲੋੜ ਹੈ ਚਾਹੇ ਬੁਲਾਰਿਆਂ ਦੀ ਲੋੜ ਹੈ, ਉੱਥੇ ਵੀ ਹਾਜ਼ਰੀ ਜ਼ਰੂਰ ਲਵਾ ਕੇ ਆਓ। ਮੈਂ ਅੱਜ ਜਾਊਂਗਾ, ਜਿਹੜੇ ਵੀਰ ਇੱਥੇ ਪਰਮਾਨੈਂਟ ਰਹਿ ਰਹੇ ਨੇ ਮੈਂ ਵੀ ਇੱਥੇ ਰਹਿ ਰਿਹਾ, ਤੇ ਤੁਸੀਂ ਵੀ ਕੱਲ੍ਹ ਨੂੰ ਜਾ ਕੇ ਆਇਓ, ਗੁਰੂ ਮਹਾਰਾਜ ਭਲੀ ਕਰਨਗੇ, ਅਸੀਂ ਆਪਣੀ ਜਿੱਤ ਕਰਕੇ ਪੰਜਾਬ ਨੂੰ ਜਾਵਾਂਗੇ। ਕਿਸਾਨ ਮਜ਼ਦੂਰ ਉੱਠਦਾ, ਕਿਸਾਨ ਮਜ਼ਦੂਰ ਉੱਠਦਾ, ਨੌਜਵਾਨ ਏਕਤਾ, ਨੌਜਵਾਨ ਏਕਤਾ। ਸੋ ਤੁਹਾਡੀ ਸ਼ਾਨ ਦੇ ਖਿਲਾਫ ਕੋਈ ਵੀ ਸ਼ਬਦ ਵੱਧ ਘੱਟ ਨਿਕਲ ਗਿਆ ਹੋਵੇ, ਭੁੱਲ ਚੁੱਕ ਗਲਤੀ ਦੀ ਮਾਫੀ ਚਾਹੁੰਦਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।